मंगो दुआ के शाला इंजदा नसीब होवे। मंगो दुआ के शाला इंजदा नसीब। बिस्मिल्लाहिर्रहमानिर्रहीम। अस्सलाम वालेकुम दोस्तों, बुजुर्ग नाज़रीन, तुहानू सभ नूं अगली वीडियो नाल नज़र अजा तुसीं देख रहे हो जनाब तुहाडे सामने आ साडे ना एक ज़ाफ़रानी शाही पट्टी जिहड़ी कि देखो बिल्कुल रड़ी है, तैयार है, जिहड़ा कि इस्तेमाल करवा रहे हैं। निकलना वेखो सारी साडी पैकिंग कीती हुई पई बेहतरीन A1। तीन तीन पट्टियां दी पैकिंग है, एक एक महीने का एक होर से बेहतरीन ज़बरदस्त है। और ये साढ़े एक दोस्त है ने सऊदीया दे विच, मैं नाम नहीं लेना चाहता, वह कहते नहीं सानू दोबारा डबल करके बना के दो, यानी कि इनू पहले तैयार है तो वह कहते ने इनू दोबारा फिर इनका प्रोसेस दोबारा करो। तो उन्हें वास्ते असं अब सुबह दे गए हुए सी, देखो अब जकूम का जो दुध वो लैके आए हैं, तकरीबन हाफ लीटर तो मतलब कि एक बटे चार क्वानटिटी के है, हाफ लीटर अद्धी बोतल हैगी है। तो यह जनाब सवेर के कंडे इन्ने वजे ने, यकीन करो पूरे हाथ दर्द करते हैं पे, इन्ने ज़्यादा कंडे वजे ने दो हाथों से पूरे बाजुआ से, इन्ने इन्ने तेज़ और इन्ने कंडे की दर्द होंगी इन बहुत शरीफ किस्म की। बाहर आए कि इनका हम असी प्रोसेस जो है ना वो शुरू करने हैं, तो इनू जनाब इन पट्टियों के कड़ने सारे रैपर भी कड़ के तो इन्हें दोबारा शुरू करने दुध जरा दुध पुठे में देने इन शाला तुम दिखाने फिर। तो यह बहुत ही ज़बरदस्त चीज़ बनेगी, तो वीडियो लाइक और शेयर करते रहना इन शाला। ये जनाब तुम पता है कि यह किस मसले वास्ते आ, बहुत ही ज़बरदस्त चीज़ है जरा कि बिल्कुल नकारा किस्म का हो जाता है बंदा, उनके वास्ते बहुत आला चीज़ है। तो नफ की ग्रोथ वास्ते बहुत ही आला चीज़ है, मोटाई वास्ते, लंबाई वास्ते, तनाव वास्ते बहुत आला चीज़ है, क्योंकि इस तो अच्छी जी सा कोई आइटम नहीं हैगी। इन मुकम्मल तैयार करके तुम दिखाने इन शाला जी माशाला। देखो इन्हों सारिया असी लिफाफिया बहर कढ़ दिता, हालांकि बिल्कुल तैयार था इस तरह इस्तेमाल हो रही है, लिहाजा इनू असी इस वजह तो थैलियों तो अलहदा कर दिता है। फिर दोबारा जिन्ना ना डबल कोट के तैयारी करने हैं। बिस्मिल्लाहिर्रहमानिर्रहीम। हाँ देखो इन भी दुध असी यानी कि कट कट के तो इन पाते रहना, वो भी थोड़े सामने बिस्मिल्लाहिर्रहमानिर्रहीम। इन असं सारियों इन हम भगवे जो नाल सारा शामिल करने हैं। नखेड़ नखेड़ के जरा ना ये रखी जाने ताकि डबल कोट जी ना पहले नालों भी होर बेहतरीन तो ज़बरदस्त तेज़ हो जाएगी, और अलहमदुल्ला के रिजल्ट इनका पहले नालों भी होर बेहतर हो जाएगा, क्योंकि दोस्त की फरमायश थी कहता जी मैनू होर इस तो भी बेहतर करके दो।
ਲਓ ਜੀ ਬਿਹਤਰੀਨ ਹੈ। ਦੇਖੋ ਸਾਰਾ ਦੁੱਧ ਆ ਜਿਹੜਾ ਕੁਆਮ ਜਿਹਾ ਉਹ ਸਾਰਾ ਇਹਦੇ ਵਿੱਚ ਜੰਮਿਆ ਬੋਤਲ 'ਚ, ਕਿਉਂਕਿ ਇਹਦਾ ਪਹਿਲੇ ਵੀ ਇਸ ਤਰ੍ਹਾਂ ਹੋ ਜਾਂਦਾ। ਮਾਸ਼ਾਅੱਲਾ ਬਹੁਤ ਜ਼ਬਰਦਸਤ ਜਨਾਬ, ਕਿੰਨਾ ਦੇਖੋ ਇਹਦੀ ਜਿਹੜੀ ਡਬਲ ਤਿਆਰੀ ਹੈ ਨਾ, ਡਬਲ ਕੋਟ ਦੀ ਕਮਾਲ ਦੀ ਹੋ ਗਈ, ਜ਼ਬਰਦਸਤ ਹੋ ਗਈ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ। ਦੇਖੋ ਕਿੰਨਾ ਜ਼ਿਆਦਾ ਦੁੱਧ ਦਾ ਕੁਆਮ ਇਹਦੇ ਵਿੱਚ ਹੈਗਾ, ਇਹ ਹਿਸਾਬ ਲਾ ਲਓ ਕਿ ਇਹ ਮਜ਼ੀਦ ਕਿੰਨਾ ਅੱਛਾ ਬਣੇਗਾ। ਅਜੇ ਵੀ ਹੋਰ ਨਿਕਲ ਰਿਹਾ ਹੈ, ਕਿਉਂਕਿ ਬਹੁਤ ਅੱਧੀ ਪਾਉਣੀ ਹੋਈ ਪਈ ਸੀ। ਔਰ ਇਹਨੂੰ ਅਸੀਂ ਕੋਸ਼ਿਸ਼ ਕਰਨੇ ਹਾਂ ਇਹਨੂੰ ਅਸੀਂ ਛਾਵੇਂ ਸੁਕਾਵਾਂਗੇ, ਜਿਸ ਤਰ੍ਹਾਂ ਸਾਰੀਆਂ ਸੁੱਕ ਜਾਣਗੀਆਂ ਅਤੇ ਫਿਰ ਅਗਲਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ ਇਹਦੇ 'ਚ ਹੋਰ ਕਿਹੜੀ ਕਿਹੜੀ ਚੀਜ਼ ਸ਼ਾਮਿਲ ਕਰਨੀ ਹੈ ਅਤੇ ਕਿਸ ਤਰ੍ਹਾਂ ਜਿਹੜਾ ਨਾ ਉਹ ਬਣਾਵਾਂਗੇ ਇਨਸ਼ਾਅੱਲਾ, ਇਹਨੂੰ ਉਹ ਤੁਹਾਨੂੰ ਦਿਖਾਉਂਦੇ ਜਾਵਾਂਗੇ। ਦੇਖੋ ਤਾਰ ਹੋ ਗਈ ਹੈ ਦੋਨਾਂ ਸਾਈਡਾਂ ਤੋਂ, ਇਹਨਾਂ ਨੂੰ ਅੱਛੀ ਤਰ੍ਹਾਂ ਤਾਰ ਕਰਨਾ ਜਿਹੜਾ ਨਾ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਹੀ ਇਹਨਾਂ ਨੂੰ ਅਸੀਂ ਪਹਿਲੇ ਇਹਨਾਂ ਨੂੰ 5 ਦਫ਼ਾ ਕੀਤਾ ਹੋਇਆ ਸੀ ਔਰ ਹੁਣ ਫਿਰ ਦੁਬਾਰਾ ਇੰਨਾ ਜ਼ਿਆਦਾ ਪਾ ਦਿੱਤਾ ਕਿ ਤਕਰੀਬਨ 2 ਤੋਂ 3 ਦਫ਼ਾ ਤਾਂ ਇਹ ਵੀ ਹੋ ਜਾਣਾ। ਕਿਉਂਕਿ ਦੇਖੋ ਖੁਸ਼ਕ ਨਹੀਂ ਰਹਿ ਗਈ, ਬਿਲਕੁਲ ਤਾਰ ਹੋ ਗਈਆਂ ਮਾਸ਼ਾਅੱਲਾ ਜ਼ਬਰਦਸਤ। ਹੁਣ ਅਸੀਂ ਇਹਦੇ ਖੁਸ਼ਕ ਹੋਣ ਦਾ ਵੇਟ ਕਰਨੇ ਹਾਂ। ਹਾਂਜੀ ਮਾਸ਼ਾਅੱਲਾ ਦੇਖੋ ਇਹ ਜਿਹੜਾ ਨਾ ਦੁੱਧ ਨਾਲ ਖੁਸ਼ਕ ਹੋ ਗਿਆ, ਮਾਸ਼ਾਅੱਲਾ ਜ਼ਬਰਦਸਤ ਹੋ ਗਈਆਂ ਨੇ ਅਤੇ ਇਹ ਦੁੱਧ ਦੇ ਜਿਹੜੇ ਟੇਲੇ ਨੇ ਉਹ ਥੱਲੇ ਮੇਰੇ ਖਿਆਲ, ਇੱਕ ਮਿੰਟ ਮੈਂ ਤੁਹਾਨੂੰ ਦਿਖਾਉਣਾ ਦੁੱਧ ਟੇਲੇ ਜਿਹੜੇ ਦੇਖੋ ਥੱਲੇ ਸਾਰੇ ਇਹਨਾਂ ਨੂੰ ਹਿਲਾਇਆ ਸੀ ਨਾ ਚੰਗੀ ਤਰ੍ਹਾਂ ਅਤੇ ਬਾਕੀ ਦੇ ਟੇਲੇ ਜੇ ਥੱਲੇ ਬਹਿ ਗਏ ਨੇ, ਲਿਹਾਜ਼ਾ ਹੁਣ ਅਸੀਂ ਇਹਨੂੰ ਬਿਸਮਿਲ੍ਲਾਹ ਰਹਿਮਾਨ ਰਹਿਮ ਅਸੀਂ ਬਸਲ ਬੂਟੀ ਦਾ ਪਾਣੀ ਲਿਆ, ਬਸਲ ਵਾਈਟ ਚਿੱਟੀ ਬਸਲ ਦਾ, ਅਤੇ ਹੁਣ ਅਸੀਂ ਇਹਦੇ 'ਚ ਸ਼ਾਮਿਲ ਕਰਾਂਗੇ ਬਿਸਮਿਲ੍ਲਾਹ ਰਹਿਮਾਨ ਰਹਿਮ। ਹੁਣ ਇਹ ਵਾਲਾ ਪਾਣੀ ਜਿਹੜਾ ਇਹਦੇ ਅੰਦਰ ਜਦੋਂ ਕਰਾਂਗੇ ਅਤੇ ਹੁਣ ਜਿੰਨਾ ਵੀ ਟਾਈਮ ਲੱਗੇਗਾ ਇਹ ਪਾਣੀ ਇਹਦੇ 'ਚ ਇਸੇ ਤਰ੍ਹਾਂ ਜਿਹੜਾ ਨਾ ਉਹ ਰਹੇਗਾ। ਮਾਸ਼ਾਅੱਲਾ ਬਹੁਤ ਜ਼ਬਰਦਸਤ, ਬਹੁਤ ਆਲੀਸ਼ਾਨ ਹੋ ਗਈ। ਹਿਲਾ ਦਿੱਤਾ ਜਰਾ ਇਹਨਾਂ ਦੇ ਅੰਦਰ ਬਾਹਰ ਜਿਹੜਾ ਨਾ ਅੱਛੀ ਤਰ੍ਹਾਂ,
ਹੁਣ ਇਹ ਤਾਂ ਖੁਸ਼ਕ ਹੋਣ ਦਾ ਇੰਤਜ਼ਾਰ ਕਰਨੇ ਆ, ਜਿਵੇਂ ਖੁਸ਼ਕ ਹੋਏਗਾ ਫਿਰ ਇਨਸ਼ਾਅੱਲਾ ਤੁਹਾਨੂੰ ਦਿਖਾਵਾਂਗੇ। ਖੁਸ਼ਕ ਹੋਣ 'ਤੇ ਥੋੜ੍ਹਾ ਹੁਣ ਟਾਈਮ ਲੱਗੇਗਾ। ਹੁਣ ਕੁਛ ਟਾਈਮ ਵਾਸਤੇ ਜਿਹੜਾ ਇਹਨਾਂ ਨੂੰ ਰੱਖ ਦਿੰਦੇ ਹਾਂ, ਫਿਰ ਇਨਸ਼ਾਅੱਲਾ ਤੁਹਾਨੂੰ ਦਿਖਾਵਾਂਗੇ ਜੀ। ਮਾਸ਼ਾਅੱਲਾ ਦੇਖੋ, ਕਾਫੀ ਟਾਈਮ ਤੋਂ ਬਾਅਦ ਜਿਹੜਾ ਨਾ ਸਾਰਾ ਬਸਤਰ ਬੂਟੀ ਦਾ ਪਾਣੀ ਜਿਹੜਾ ਨਾ ਤਕਰੀਬਨ ਜੈਦਬ ਹੋ ਗਿਆ। ਮਾਸ਼ਾਅੱਲਾ ਬਹੁਤ ਜ਼ਬਰਦਸਤ ਹੋ ਗਿਆ, ਔਰ ਜਿਸ ਤਰ੍ਹਾਂ ਇਹ ਥੋੜ੍ਹੀ ਜਿਹੀ ਹਾਰਡ ਹੋਏਗੀ, ਇਹ ਬੜੀ ਕਮਾਲ ਦੀ ਜ਼ਬਰਦਸਤ ਚੀਜ਼ ਹੋਏਗੀ। ਔਰ ਫਿਰ ਇਨਸ਼ਾਅੱਲਾ ਨਾਲੇ ਤੁਹਾਨੂੰ ਪੈਕ ਕਰਕੇ ਦਿਖਾਵਾਂਗੇ, ਅਤੇ ਨਾਲੇ ਜਿਹੜਾ ਨਾ ਇਹ ਤੁਹਾਨੂੰ ਕਲੀਅਰ ਕਰਕੇ ਦਿਖਾਵਾਂਗੇ। ਮਾਸ਼ਾਅੱਲਾ ਬਹੁਤ ਜ਼ਬਰਦਸਤ ਹੋ ਗਈ ਜਿਹੜਾ, ਦੇਖੋ ਉਹ ਪਾਣੀ ਤਕਰੀਬਨ ਉਹਨੇ ਜਿਹੜਾ ਨਾ ਸਾਰਾ ਉਹਦੇ ਅੰਦਰ ਜਦਬ ਹੋ ਗਿਆ, ਅਤੇ ਬਹੁਤ ਹੀ ਅੱਛੀ ਹੋ ਗਈ ਇਨਸ਼ਾਅੱਲਾ। ਚਲੋ ਇਨਸ਼ਾਅੱਲਾ ਫਿਰ ਇਨਸ਼ਾਅੱਲਾ ਤੁਹਾਨੂੰ ਦਿਖਾਉਣੇ ਆ ਫਿਰ ਦੁਬਾਰਾ ਜੀ। ਮਾਸ਼ਾਅੱਲਾ ਦੇਖੋ ਤੁਹਾਡੇ ਸਾਹਮਣੇ ਜਨਾਬ ਜ਼ਬਰਦਸਤ ਜਿਹੜੇ ਨਾ ਉਹ ਤਿਆਰ ਹੋ ਗਈ, ਟਾਈਮ ਤੁਹਾਡਾ ਕਾਫੀ ਲੱਗਿਆ, ਅਤੇ ਇਹ ਡਬਲ ਕੋਟ ਜਿਹੜੀ ਤੁਹਾਡੇ ਸਾਹਮਣੇ ਰੈਡੀ ਹੋ ਗਈ A1, ਅਤੇ ਹੁਣ ਅਸੀਂ ਇਹਦੀ ਪੈਕਿੰਗ ਕਰਨ ਲੱਗੇ ਹਾਂ। ਆਹ ਦੇਖੋ ਸਾਰੀ ਜ਼ਬਰਦਸਤ A1 ਸ਼ਾਈਨਿੰਗ ਵੀ ਜ਼ਬਰਦਸਤ ਹੋ ਗਈ ਪਹਿਲੇ ਨਾਲੋਂ ਵੀ ਜ਼ਿਆਦਾ, ਅਤੇ ਜਿਹੜੇ ਰੈਪਰਾਂ 'ਚੋਂ ਅਸੀਂ ਕੱਢੀਆਂ ਸੀ ਉਹਨਾਂ ਰੈਪਰਾਂ 'ਚ ਦੁਬਾਰਾ ਪੈਕਿੰਗ ਕਰਨ ਲੱਗੇ ਹਾਂ। ਤੁਸੀਂ ਦੇਖ ਰਹੇ ਹੋ ਕਿ ਬੜੀ ਆਲੀਸ਼ਾਨ, ਪਹਿਲੇ ਜ਼ਬਰਦਸਤ ਕੰਮ ਕਰਦੀ ਸੀ, ਤਾਂ ਹੁਣ ਤਾਂ ਅਲਹਮਦੁਲਿਲਾ ਉਸ ਤੋਂ ਵੀ ਡਬਲ ਕੰਮ ਕਰੇਗੀ ਇਨਸ਼ਾਅੱਲਾ, ਕਿਉਂਕਿ ਨਾਮ ਹੀ ਡਬਲ ਕੋਡ, ਡਬਲ ਕੋਡ ਜਾਫਰਾਨੀ ਵੱਡੀ, ਅਤੇ ਇਨਸ਼ਾਅੱਲਾ ਇਹ ਕੰਮ ਵੀ ਬਿਹਤਰੀਨ ਕਰੇਗੀ। ਆ ਪੈਕਿੰਗ ਕਰਕੇ ਇਨਸ਼ਾਅੱਲਾ ਤੁਹਾਨੂੰ ਦਿਖਾਉਣਾ ਫਿਰ, ਜਿਹੜੀ ਦੱਸੋ ਪੈਕਿੰਗ ਸਾਡੀ ਆ ਇਸ ਤਰੀਕੇ ਨਾਲ ਸਾਰੀ ਇਹਦੀ ਕਲੀਅਰ ਕਰੀ ਜਾ ਰਹੇ ਹਾਂ। ਮਾਸ਼ਾਅੱਲਾ ਦੇਖੋ ਜ਼ਬਰਦਸਤ ਤਿਆਰ ਹੋ ਗਿਆ ਸਾਰਾ ਡਬਲ ਕੋਟ ਸ਼ਾਹੀ ਪੱਟੀ ਜਿਹੜੀ ਨਾ ਉਹ ਜਾਫਰਾਨੀ ਤੁਹਾਡੇ ਸਾਹਮਣੇ ਤਿਆਰ ਹੋ ਗਈ। ਔਰ ਇਹਦਾ ਜਨਾਬ ਇਸਤੇਮਾਲ ਇਸ ਤਰ੍ਹਾਂ ਕਰਨਾ ਹੈ ਕਿ ਜਿਸ ਤਰ੍ਹਾਂ ਤੁਸੀਂ ਵੀਡੀਓ ਤਾਂ ਦੇਖੀ ਦੀ ਡਬਲ ਤਿਆਰੀ ਦੀ, ਅਤੇ ਅਗਲੀ ਚੀਜ਼ ਮੇਰੀ ਇਹ ਗੱਲ ਹੁਣ ਗੌਰ ਨਾਲ ਸੁਣਨਾ, ਨਾਲ ਨਾਲ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਦੇ ਰਹਿਣਾ। ਅਤੇ ਇਹ ਜਿਹੜਾ ਹੁਣ ਇਹ ਇੱਕ ਸਾਈਜ਼ ਅਸੀਂ ਬਣਾਇਆ ਹੈ, ਇਹ ਇੱਕ ਆਮ ਨੋਰਮਲ ਬੰਦੇ ਦਾ ਸਾਈਜ਼ ਹੁੰਦਾ ਹੈ ਕਿ ਜਿਹੜਾ ਇਹਨੂੰ ਫਰਦ ਕੀਤਾ, ਇੱਕ ਇਹ ਨਫਸ ਦਾ ਹਿੱਸਾ ਹੈਗਾ, ਅਤੇ ਇਹਨੂੰ ਇਸ ਫਰਨ ਹਿੱਸਾ ਜਿਹੜਾ ਨਾ ਸਫਾਰੂ ਦਾ ਇਹਨੂੰ ਛੱਡ ਕੇ, ਅਤੇ ਇਹ ਪੱਟੀ ਨੂੰ ਇਸ ਰੁੱਖ ਦੀ ਲਗਾਉਣਾ ਹੈ। ਦੇਖੋ ਇਹ ਲੰਬੀ ਜਿਹੜੇ ਲੰਬਾ ਰੁੱਖ ਹੈ ਨਾ, ਇਹਨੂੰ ਇਸ ਤਰੀਕੇ ਦੇ ਨਾਲ ਰੱਖਣਾ ਹੈ ਤਾਂ ਕਿ ਇਸ ਤਰੀਕੇ ਨਾਲ ਇਹ ਕਵਰ ਹੋ ਜਾਏ। ਜਿਹੜਾ ਫਰੰਟ ਹਿੱਸਾ ਇਹਨੂੰ ਖਾਈ ਰਹਿਣ ਦੇਣਾ, ਪਿੱਛੇ ਜੜ ਤੀਕਰ ਇਹ ਆਟੋਮੈਟਿਕਲੀ ਚੱਲ ਜਾਏਗੀ, ਕਿਉਂਕਿ ਨੋਰਮਲ ਕੁਦਰਤ ਵੱਲੋਂ ਸਾਈਜ਼ ਜਿਹੜਾ ਹੁੰਦਾ ਨਾ ਉਹ ਇਹੋ ਹੀ ਹੁੰਦਾ। ਅਗਰਚੇ ਕਿ ਕੁਛ ਦੋਸਤ ਐਸੇ ਹੁੰਦੇ ਨੇ ਕਿ ਜੇ ਕੋਈ ਹੈਂਡ ਪ੍ਰੈਸ ਦੀ ਵਜ੍ਹਾ ਤੋਂ ਨਾਲ ਸਾਈਜ਼ ਸੁਕੜ ਜਾਂਦਾ ਹੈ, ਜਾਂ ਫਿਰ ਹਮ ਬਿਸਤਰੀ ਦੇ ਜਾਨੀ ਕਿ ਬਿਸਤਰੀ ਦੇ ਦੌਰਾਨ ਅਗਰ ਕੋਈ ਗਲਤੀ ਨਾਲ ਕੋਈ ਮੈਨਸੈਟ ਦੀ ਪ੍ਰੋਬਲਮ ਹੋਵੇ, ਅਤੇ ਜਿਸ ਦੇ ਵਿੱਚ ਅਗਰ ਹਮ ਬਿਸਤਰੀ ਹੋ ਜਾਂਦੀ ਹੈ, ਉਸ ਦੇ ਨਾਲ ਇਹ ਵੇ ਕਿ ਉਹਦਾ ਜਿਹੜਾ ਨਾ ਸਾਈਜ਼ ਸੁਕੜ ਜਾਂਦਾ ਹੈ ਜਾਂ ਟੇੜਾਪਨ ਹੋ ਜਾਂਦਾ, ਲਾਗਰ ਹੋ ਜਾਂਦਾ, ਉਹਦੇ ਵਾਸਤੇ ਫਿਰ ਇਹ ਪੱਟੀ ਇੰਨੀ ਅਗਰ ਲਗਾਵਾਂਗੇ ਤਾਂ ਇਹ ਬਹੁਤ ਵੱਡੀ ਹੋ ਜਾਂਦੀ ਹੈ। ਫਿਰ ਇਹਨੂੰ ਕਟਾ ਕੇ ਫਿਰ ਇਹਨੂੰ ਜਿਹੜਾ ਨਾ ਉਹ ਕੱਟ ਕੇ ਅਤੇ ਇਹਨੂੰ ਹਾਫ ਕੀਤਾ ਜਾਏ, ਹਾਫ ਕਰਕੇ ਅਤੇ ਇਹਨੂੰ ਜਿਹੜਾ ਨਾ ਇੱਧਰ ਇਸਤੇਮਾਲ ਕਰਨਾ ਚਾਹੀਦਾ ਹੈ। ਅਤੇ ਇਸ ਦੇ ਨਾਲ ਜਿਹੜਾ ਨਾ ਇਹਦਾ ਤਰੀਕਾਕਾਰ ਜਿਹੜਾ ਲਗਾਉਣ ਦਾ ਉਹ ਇਹ ਹੁੰਦਾ ਕਿ ਜਿਸ ਤਰ੍ਹਾਂ ਇਹ ਰੋਗਨ ਕਤਾਨ ਹੈ,
ਇਹਨੂੰ ਲਗਾਉਣ ਦਾ ਤਰੀਕਾਕਾਰ ਇਹ ਹੋਏਗਾ ਕਿ ਸਭ ਤੋਂ ਪਹਿਲੇ ਜਦੋਂ ਇਹ ਪੱਟੀ ਨੂੰ ਵਿੱਚੋਂ ਕੱਢਣਾ, ਕੱਢ ਕੇ ਇਹਨੂੰ ਰੋਗਨ ਕਲਾਨ ਦੇ ਵਿੱਚ ਭਿਗੋ ਕੇ ਰੱਖ ਦੇਣਾ, ਯਾਨੀ ਕਿ ਇਹਨੂੰ ਡੋਬ ਕੇ ਰੱਖ ਦੇਣਾ, ਜਿਹੜੀ ਕਿ ਸੁਬਹ ਤੋਂ ਲੈ ਕੇ ਸ਼ਾਮ ਤੱਕ ਉਹ ਰੋਗਨ ਦੇ ਵਿੱਚ ਡੁੱਬੀ ਰਹੇ। ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਉਹਨੂੰ ਕੱਢਣਾ ਹੈ, ਸ਼ਾਮ ਨੂੰ ਕੱਢ ਕੇ ਅਤੇ ਇਹਨੂੰ ਹਲਕਾ ਜਿਹਾ ਨਿਚੋੜ ਲੈਣਾ। ਨਿਚੋੜਨ ਤੋਂ ਪਹਿਲੇ ਜਿਹੜਾ ਨਾ ਉਹ ਨੱਕ ਦੇ ਉੱਤੇ ਹਲਕਾ ਜਿਹਾ ਮੱਖਣ ਲਗਾਉਣਾ ਹੈ। ਮੱਖਣ ਲਗਾ ਕੇ ਫਿਰ ਇਹ ਜਿਹੜੀ ਪੱਟੀ ਹੈ ਇਹਨੂੰ ਇਸ ਤਰੀਕੇ ਦੇ ਨਾਲ ਲਗਾ ਦੇਣਾ। ਔਰ ਲਗਾਉਣ ਤੋਂ ਬਾਅਦ ਅਤੇ ਜਿਹੜਾ ਇਹ ਇੱਕ ਰਿੰਗ ਰਬੜ ਲੈਣੀ, ਇਹ ਵਾਲੀ ਇਹ ਰਿੰਗ ਰਬੜ ਜਿਹੜੀ ਆਮ ਹੁੰਦੀ ਹੈ ਪੈਸਿਆਂ ਵਗੈਰਾ 'ਤੇ ਚਲਾਈ ਜਾਂਦੀ ਨੋਟਾਂ 'ਤੇ, ਅਤੇ ਇਹਨੂੰ ਇਹ ਇੱਕ ਰਿੰਗ ਰਬੜ ਜਿਹੜੀ ਨਾ ਉਹ ਅਗਲੀ ਸਾਈਡ 'ਤੇ ਹੋ ਜਾਏ, ਇੱਕ ਨੰਬਰ ਰਿੰਗ ਰਬੜ ਇਹ ਪਿਛਲੀ ਸਾਈਡ 'ਤੇ ਹੋਣੀ ਚਾਹੀਦੀ ਹੈ, ਠੀਕ ਹੈ। ਅਤੇ ਇਹ ਦੋ ਰਿੰਗ ਰਬੜ ਲੈ ਕੇ ਉਹ ਚੜਾ ਦੇਣੀਆਂ ਨੇ, ਔਰ ਕਮ ਅ ਕਮ ਰਾਤ ਨੂੰ 3 ਘੰਟੇ ਜਿਹੜੀ ਨਾ ਉਹ ਲੱਗੀ ਰਹੇ। ਅਗਰ ਸਾਰੀ ਰਾਤ ਵੀ ਲੱਗੀ ਰਹੇਗੀ ਤਾਂ ਕੋਈ ਐਸਾ ਨੁਕਸਾਨ ਨਹੀਂ ਹੁੰਦਾ, ਠੀਕ ਹੈ, ਇਹਦਾ ਕੋਈ ਕਿਸੇ ਕਿਸਮ ਦਾ ਮਸਲਾ ਨਹੀਂ। ਅਗਰ ਜੇ ਕਿਉਂਕਿ ਥੋੜ੍ਹੀ ਜਿਹੀ ਜਲਨ ਕਰਦੀ ਹੈ ਨਾ, ਇਸ ਵਜ੍ਹਾ ਤੋਂ ਅਗਰ ਘੱਟ ਤੋਂ ਘੱਟ ਟਾਈਮ 3 ਘੰਟੇ ਲਗਾਉਣਾ ਜਿਹੜਾ ਨਾ ਬਹੁਤ ਜ਼ਰੂਰੀ ਹੈ। ਅਤੇ ਉਸ ਤੋਂ ਬਾਅਦ ਜਨਾਬ ਇਹਨੂੰ ਉਤਾਰਨਾ, ਜਦੋਂ ਉਤਾਰ ਕੇ ਦੁਬਾਰਾ ਫਿਰ ਜਿਹੜਾ ਰੋਗਣ ਤੁਹਾਡੇ ਕੋਲ ਹੈ ਪਿਆ ਵਗੈਰਾ ਕਿਤਾਨ, ਉਹ ਰੋਗਣ ਕਿਤਾਨ ਦੇ ਵਿੱਚ ਇਹਨੂੰ ਰੱਖ ਦੇਣਾ। ਅਤੇ ਇਹ ਜਿਹੜੀ ਇਹਨੂੰ ਉਤਾਰ ਕੇ ਅਤੇ ਦੁਬਾਰਾ ਫਿਰ ਜਿਹੜਾ ਨਾ ਨਫਸ ਦੇ ਉੱਤੇ ਉਹ ਤੁਸੀਂ ਮੱਖਣ ਜਿਹੜਾ ਨਾ ਉਹ ਹਲਕਾ ਹਲਕਾ ਲਗਾਉਣਾ। ਉਸ ਤੋਂ ਬਾਅਦ ਤੁਸੀਂ ਅਗਰ ਸੋ ਗਏ ਹੋ, ਸੋ ਕੇ ਸੁਬਹ ਉੱਠਦੇ ਹੋ, ਉੱਠਣ ਤੋਂ ਬਾਅਦ ਜਿਹੜਾ ਨਾ ਇਹ ਆ ਕਿ ਇਹ ਉੱਤੇ ਠੰਡਾ ਪਾਣੀ ਬਿਲਕੁਲ ਨਹੀਂ ਜਿਹੜਾ ਨਾ ਲਗਾਉਣਾ। ਕੋਸ਼ਿਸ਼ ਕਰਨੀ ਜੇ ਅਗਰ ਲਗਾਉਣਾ ਜ਼ਰੂਰੀ ਹੈ ਤਾਂ ਗਰਮ ਪਾਣੀ ਦਾ ਇਸਤੇਮਾਲ ਕਰਨਾ। ਅਗਰ ਜੇ ਨਹੀਂ ਹੋ ਸਕੇ ਤਾਂ ਤੁਸੀਂ ਟਿਸ਼ੂ ਵਗੈਰਾ ਜਾਂ ਸਾਫ਼ ਕੱਪੜੇ ਨਾਲ ਵੈਸੇ ਹੀ ਸਾਫ਼ ਕਰ ਲੈਣਾ। ਹੋ ਸਕੇ ਤਾਂ ਕੁਛ ਦਿਨ ਤੁਸੀਂ ਪਾਣੀ ਦੇ ਤਾਂ ਨਹੀਂ ਇਸਤੇਮਾਲ ਕਰੋ। ਅਗਰ ਪਾਣੀ ਜਿੰਨਾ ਨਹੀਂ ਇਸਤੇਮਾਲ ਕਰੋਗੇ ਉਨਾ ਹੀ ਜ਼ਿਆਦਾ ਫਾਇਦੇਮੰਦ ਰਹੇਗਾ। ਅਤੇ ਇਹ ਜਿਹੜਾ ਪੱਟੀ ਦਾ ਇਸਤੇਮਾਲ, ਇਹ ਕਮ ਅ ਕਮ ਜਿਹੜਾ ਨਾ ਉਹ ਤੁਸੀਂ ਇਹ ਸਾਬਤ ਪੱਟੀ ਹੈ ਅਤੇ ਇਹ 10 ਦਿਨ ਚੱਲੇਗੀ, 10 ਦਿਨ ਲਗਾਤਾਰ ਇਸਤੇਮਾਲ ਕਰਨੀ ਹੈ, 10 ਦਿਨ ਤੋਂ ਬਾਅਦ ਇਹਨੂੰ ਜ਼ਾਇਆ ਕਰ ਦੇਣਾ। ਆ ਇੱਕ ਪੈਕਟ ਦੇ ਵਿੱਚ 3 ਪੱਟੀਆਂ ਹੁੰਦੀਆਂ ਨੇ, 1 ਮਹੀਨੇ ਦਾ ਕੋਰਸ ਹੁੰਦਾ ਭੁੱਲਾ, ਬਿਹਤਰੀਨ ਔਰ ਜ਼ਬਰਦਸਤ ਅਤੇ ਸ਼ਾਨਦਾਰ ਸਾਡਾ ਕੋਰਸ ਹੈ। ਅਤੇ ਇਹ ਜਿਹੜਾ ਨਾ ਤੁਸੀਂ ਦੇਖ ਰਹੇ ਹੋ ਕਿ ਅਗਰ ਇਹਨੂੰ ਕਟਾਈ ਕੀਤੀ ਜਾਏਗੀ ਕੱਟ ਕੇ, ਤਾਂ ਫਿਰ ਇਹ ਜਨਾਬ ਇਹ ਕੋਰਸ ਤੁਹਾਡਾ 2 ਮਹੀਨੇ ਦਾ ਬਣ ਜਾਂਦਾ ਹੈ। ਇਸਤੇਮਾਲ ਇਹਨੂੰ ਇਸੇ ਤਰੀਕੇ ਦੇ ਨਾਲ ਕਰਨਾ ਹੈ ਰੋਗਨ ਕਤਾਨ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਹ ਰੋਗਨ ਕਤਾਨ ਹੈ, ਰੋਗਨ ਕਤਾਨ ਦੇ ਵਿੱਚ ਇਹਨੂੰ ਜਿਹੜਾ ਨਾ ਉਹ ਸ਼ਾਮਿਲ ਕਰਕੇ ਅਤੇ ਇਸਤੇਮਾਲ ਕਰਨਾ ਹੈ। ਅਗਰ ਇਹਨੂੰ ਅਗਰ ਤੁਸੀਂ ਧੋਣਾ ਵੀ ਇਸ ਸੁਬਹ ਉੱਠ ਕੇ ਅਤੇ ਇਹਨੂੰ ਗਰਮ ਪਾਣੀ ਦੇ ਨਾਲ ਅਗਰ ਧੋਇਆ ਜਾਵੇ ਤਾਂ ਫਿਰ ਠੀਕ ਹੈ। ਅਗਰ ਜੇ ਅਗਰ ਕੋਈ ਜ਼ਖਮ ਹੋ ਜਾਂਦਾ ਹੈ ਇਹ ਪੱਟੀ ਲਗਾਉਣ ਦੇ ਨਾਲ, ਇਹ ਨਫਸ ਦੇ ਥੱਲੇ ਹਿੱਸੇ ਵਾਲੇ ਥੱਲੇ ਵਾਲੇ ਔਰ ਥੱਲੇ ਜਿਹੜਾ ਗੋਲੀਆਂ ਦਾ ਹਿੱਸਾ ਹੈ ਯਾਨੀ ਕਿ ਖਸੀਏ ਦਾ ਹਿੱਸਾ ਹੈ, ਉਸ ਦੇ ਦੌਰਾਨ ਜਦੋਂ ਕਿ ਨਫਸ ਥੱਲੇ ਲੱਗਦਾ ਅਤੇ ਉਹ ਪਸੀਨਾ ਆਉਣ ਦੇ ਨਾਲ ਉਹ ਫਿਰ ਉੱਥੇ ਜਿਹੜਾ ਨਾ ਹਲਕਾ ਫੁਲਕਾ ਅਗਰ ਜ਼ਖਮ ਹੋ ਜਾਂਦਾ ਹੈ, ਅਤੇ ਇੱਥੇ ਪੋਲੀਫੈਕਸ ਵਗੈਰਾ ਸਕਿਨ ਆਇਨਮੈਂਟ ਲੈ ਕੇ ਉਹ ਤੁਸੀਂ ਲਗਾ ਸਕਦੇ ਹੋ, ਜਾਂ ਬੈਟਨੋਵਿਟ ਵਗੈਰਾ ਵੀ ਲਗਾਈ ਜਾ ਸਕਦੀ ਹੈ ਤਾਂ ਕਿ ਜਿਹੜਾ ਉਹ ਜ਼ਖਮ ਹੋਇਆ ਹੋਵੇ ਉਹ ਠੀਕ ਹੋ ਜਾਵੇ, ਠੀਕ ਹੈ। ਇਸ ਤੋਂ ਇਲਾਵਾ ਇਹ ਇਹਦੇ 'ਚ ਕਮਾਲ ਇਹ ਵੇ ਕਿ ਇਹ ਜਿਹੜਾ ਲੈਂਥ ਦਾ ਹਿੱਸਾ ਹੈ, ਲੈਂਥ ਦੇ ਵਿੱਚ ਇਹ ਜ਼ਖਮ ਨਹੀਂ ਕਰੇਗੀ, ਬਿਲਕੁਲ ਨਹੀਂ ਕਰੇਗੀ ਜ਼ਖਮ। ਅਗਰ ਹਲਕਾ ਫੁਲਕਾ ਸਪਾਰੂ ਤੋਂ ਜ਼ਖਮ ਹੋ ਜਾਂਦਾ ਹੈ ਤਾਂ ਫਿਰ ਵੀ ਉਹ ਹੀ ਕਰੀਮ ਜਿਹੜੀ ਤੁਹਾਨੂੰ ਦੱਸਿਆ ਬੈਟਨੋਵਿਟ ਜਾਂ ਫਿਰ ਦੂਸਰੀ ਨਿਊਮਾਈਸਿਨ ਵਗੈਰਾ ਕੋਈ ਵੀ ਕਰੀਮ ਉੱਤੇ ਲਗਾਈ ਜਾ ਸਕਦੀ ਹੈ, ਅਤੇ ਉਹ ਥੱਲੇ ਵਾਲੀ ਹਿੱਸੇ 'ਤੇ ਵੀ ਇੱਧਰ ਲਗਾਈ ਜਾ ਸਕਦੀ ਹੈ। ਅਗਰ ਕਿਉਂਕਿ ਖਸੀਏ ਦੇ ਹਿੱਸੇ ਦੀ ਜਿਹੜੀ ਜਿਲਦ ਹੁੰਦੀ ਹੈ ਉਹ ਨਰਮ ਹੁੰਦੀ ਹੈ, ਇਹ ਲੈਂਥ ਦੇ ਹਿੱਸੇ ਦੀ ਜਿਲਦ ਜਿਹੜੀ ਉਹ ਹਾਰਡ ਹੁੰਦੀ ਹੈ ਉਹਦੀ ਬਨਿਸਬਤ। ਵੈਸੇ ਕਈਆਂ ਦੀ ਜਿਲਦ ਜਿਹੜੀ ਹੈ ਨਾ ਉਹ ਨਰਮ ਹੁੰਦੀ ਹੈ, ਕਈਆਂ ਦੀ ਜਿਹੜੀ ਨਾ ਸੌਫਟ ਹੁੰਦੀ ਹੈ, ਅਤੇ ਯਾਨੀ ਕਿ ਕਈਆਂ ਦੀ ਸਖਤ ਹੁੰਦੀ ਹੈ। ਅਤੇ ਇਹ ਪੱਟੀ ਦਾ ਜਿਹੜਾ ਨਾ ਇਸਤੇਮਾਲ ਕਮ ਅ ਕਮ ਜਿਹੜਾ ਨਾ 10 ਦਿਨ ਜ਼ਰੂਰੀ ਹੈ। ਕੁਛ ਐਸੇ ਦੋਸਤ ਨੇ ਜਿਹੜੇ ਕਹਿੰਦੇ ਨੇ ਯਾਰ ਉਹ ਥੋੜ੍ਹੇ ਦਿਨ ਰਿਜ਼ਲਟ ਰੱਖਦੀ ਹੈ, ਅਤੇ ਉਹਨਾਂ ਦੀ ਜਿਲਦ ਹਾਰਡ ਹੋਣ ਦੀ ਵਜ੍ਹਾ ਤੋਂ ਜਿਹੜਾ ਨਾ ਇਹ ਚੀਜ਼ ਹੋ ਜਾਂਦੀ ਹੈ। ਕੁਛ ਐਸੇ ਦੋਸਤ ਨੇ ਜਿਹੜੇ 10 ਦਿਨ ਤੋਂ ਬਾਅਦ ਵੀ ਜ਼ਿਆਦਾ ਦੇਰ ਜਿਹੜਾ ਨਾ ਉਹ ਅਸਰ ਰੱਖਦੀ ਹੈ।
ਤੇ ਮੈਂ ਇਹ ਜਿਹੜੀ ਸਾਡੀ ਵੀਡੀਓ ਮਾਸ਼ਾਅੱਲਾ ਬਹੁਤ ਕਮਾਲ ਦੀ, ਵੈਸੇ ਤਾਂ ਪਹਿਲੇ ਹੀ ਜ਼ਬਰਦਸਤ ਸੀ, ਅਤੇ ਡਬਲ ਕੋਟ ਦੋਸਤ ਨੇ ਸਾਡੇ ਸਾਊਦੀਆ ਦੇ ਇੱਕ ਦੋਸਤ ਨੇ ਜਿਨ੍ਹਾਂ ਨੇ ਡਬਲ ਕੋਟ ਕਰਵਾਈ ਹੈ, ਅਤੇ ਉਹਨਾਂ ਦੇ ਵਾਸਤੇ ਡਬਲ ਕੋਟ ਕੀਤੀ ਹੈ, ਉਹਨਾਂ ਦਾ ਕੋਰਸ ਇਨਸ਼ਾਅੱਲਾ ਅੱਜ ਅਸੀਂ ਰਵਾਨਾ ਕਰ ਦਿਆਂਗੇ, ਅਤੇ ਇਹ ਜਨਾਬ ਬਿਹਤਰੀਨ ਅਤੇ ਜ਼ਬਰਦਸਤ ਚੀਜ਼ ਹੈ, ਅਤੇ ਮੈਂ ਉਮੀਦ ਕਰਨਾ ਮੇਰੇ ਦੋਸਤਾਂ ਨੂੰ ਇਹ ਵੀਡੀਓ ਅੱਛੀ ਲੱਗੀ ਹੈ, ਜਿਵੇਂ ਕਿ ਇਹਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਇਨਸ਼ਾਅੱਲਾ ਅਗਲੀ ਵੀਡੀਓ ਤੁਹਾਨੂੰ ਫਿਰ ਮਿਲਾਂਗੇ। ਇਜਾਜ਼ਤ, ਅੱਲਾ ਹਾਫਿਜ਼। ਅਸਲਾਮੁ ਅਲੈਕੁਮ ਵਰਹਮਤੁਲਲਾਹਿ ਵਬਰਕਾਤੁਹ।